1000 ਪੀਰ ਵਾਲੀ ਜਿਹੜਾ ਵਾਅਦਾ ਕੀਤਾ ਸੀ ਲੈ ਹੁਣ ਤੁਸੀਂ ਦੇਖ ਲਿਓ ਮੇਰਾ ਹੁਣ ਅਗਲਾ ਨਿਸ਼ਾਨਾ ਹੁੰਦੀ ਹੈ ਬਾਬਾ ਬਾਬਾ ਜੀ ਜਿੰਦਾਬਾਦ ਜੀ ਠੋਕੇ ਜਿੰਦਾਬਾਦ ਹੁਣ ਤੁਸੀਂ ਇਹ ਦੇਖ ਲਿਓ ਰੋਟੀ ਪਾਰਟੀ ਵਾਲੇ ਜਿਹੜੇ ਕਹਿੰਦੇ ਸੀ ਆਏ ਬਿਜਲੀ ਕਿੰਨੇ ਫ੍ਰੀ ਹੋ ਜੂਗੀ ਕਰਤੀ ਕਹਿੰਦੇ ਆਏ ਨਹੀਂ 2 ਮਹੀਨੇ ਕਰਨਗੇ 6 ਮਹੀਨੇ ਹੋ ਗਏ ਬਿਜਲੀ ਫ੍ਰੀ ਸਾਲ ਹੋਣ ਵਾਲੀ ਹੈ बिजली बोर्ड कर दिया जो जो नहीं किया बिजली बोर्ड का भी पैसा देता आए कि नहीं सड़क बन जाएंगी बन ला किया एवं जमी ये कहेंगे आए कि होंगे ना आए कि 1000 रुपये दे दोगे साढ़े को सारिया जुगत बनाई पबीत बने पे ने बस डौले फड़ा को बनने ही नहीं बन खड़का के सहूलता देगी किसी सिफारिश की या पैसे की इस गलों तुम फिक्र ना करो कि मुंडे के नंबर तो बहुत आ गए पर सिफारिश नहीं नौकरी नहीं दी एमएलए का मुंडा भी हो नंबर घटा है तो घटा है होगा जो किसी गरीब के नंबर बढ़ जाते हैं वो एमएलए मुंडे को उपर होगा मैं जो कर सकता मैं उही करना होना जिंदगी का मेरा सुन है जो मैं नहीं कर सकता मैं कहीं नहीं एवं क्यों मारिए मैं कर सकता वो क्यों वो मैं कदर ना कर सकता मैं वादा करता नौकरियां मिलनियां थोड़े घर चिट्ठियां आनियां सरकार दी कि अपने बच्चे नु भेजो नौकरी ते रखना है किसी नु सिफारिश की जा पैसे दी इस गलों तुम फिक्र ना करो कि मुंडे दे नंबर तो बहुत आ गए पर सिफारिश नहीं सी ना नौकरी नहीं दी एमएलए का मुंडा भी होवे नंबर घटा है तो घटा है नहीं होगा जो किसी गरीब के नंबर बढ़ जाते हैं वो एमएलए मुंडे को उपर होगा ये मैं वादा करना बोल रहा ये हो नहीं होगा मैं तो गलत जो फैसले तुम रसोई चलानी हो माँ भैन खड़िया ने कितनी महंगी रसोई होगी हल्दी तो लैके किस लैवल तक भाव आ गए किन्ना चलाना औखा हो गया चूल्हा मैं वादा किया छोटे कि चलो 2000 1500 किसा 3000 4000 बिजली माफ करो बिजली के बिल आने पैसा का थोड़ा बचन लग गया जीरो बिल आता है यह भी पुरानी कोटा तक ना असा आने साल किया बिजली का बिल जीरो आऊगा होर घर भी बढ़ावा बिजली जीरो वाले बिल कोई थोड़ी दिक्कत नहीं कोई किसी किस्म की आने नहीं फिर रोजगार हो गया बिजली होगी फिर आ गई जी इलाज थोड़े जब तुम घरों निकलो सज्जे पासे या खब्बे पासे 50-100 मीटर से एक आम आदमी क्लीनिक होवे तुसी उत्थे जाओ कोई बीमारी 48 किस्म के तो टेस्ट ने जो थोनू रब ना करे कोई बीमारी इस लमा दी होगी है एकदम फ्री इलाज कितने नहीं जाना पैना थोड़े टेस्ट की रिपोर्ट भी थोड़े घर आ जाऊगी भी इतों दवाई लैनी है वो भी फ्री होगी ये सरकार का फर्ज है असं अपना वादा किया हो फिर आ जाइए आप पढ़ाई पर आज जो बच्चे चक्की बैठे इन्हों पढ़ाई जे ये पढ़ के ना ये गरीबियां चक जाएंगी अपन जो गरीब का बच्चा पढ़ के डीसी लग जाए जो गरीब का बच्चा पढ़ के जज बन जाए जो गरीब का बच्चा पढ़ के वकील बन जाए वो घर की गरीबी चक लूगा क्योंकि अरविंद केजरीवाल जी इन्हों बारे सोचते हैं दिल्ली के स्कूल है कमाल बनाते गरीबा के बच्चे पढ़ के रिक्शे वाला चलाने वाला बच्चा डॉक्टर बन रहा 3 लाख रुपया महीने की तनख्वाह होगी उसका बापू कहता मैं 3 लाख के कौडियां नहीं गिनिया सी कदे टिकड़ियां नहीं गिनिया सी ये साडे जिहड़े एजेंडे ने ਤੁਸੀਂ ਵੋਟਾ ਪਾਇਆ ਬਹੁਤ ਆ ਜਿਹੜੇ ਨਹੀਂ ਪਾਇਆ ਉਹਨਾਂ ਦਾ ਵੀ ਧੰਨਵਾਦ ਕੋਈ ਗੱਲ ਨਹੀਂ ਹਰੇਕ ਨੂੰ ਹੱਕ ਹੈ ਪਰ ਐਮਪੀਆਂ ਸੀ ਸਾਡਾ ਫਰਜ਼ ਬਣਦਾ ਹੈ ਤੁਹਾਡੇ ਜੀਵਨ ਪੱਧਰ ਨੂੰ ਉੱਚਾ ਚੱਕਣਾ ਹੁਣ 1000 ਰੁਪਏ ਵਾਲੀ ਜਿਹੜਾ ਵਾਅਦਾ ਕੀਤਾ ਸੀ ਲੈ ਹੁਣ ਤੁਸੀਂ ਦੇਖ ਲਿਓ ਮੇਰਾ ਹੁਣ ਅਗਲਾ ਨਿਸ਼ਾਨਾ ਹੁੰਦੀ ਹੈ ਬਾਬਾ ਬਾਬਾ ਜੀ ਜਿੰਦਾਬਾਦ
ਪਾਰਟੀਆਂ ਦੇਖ ਲਿਓ ਵਿਰੋਧੀ ਪਾਰਟੀਆਂ ਵਾਲੇ ਜਿਹੜੇ ਕਹਿੰਦੇ ਸੀ ਆਏ ਬਿਜਲੀ ਕਿਵੇਂ ਫ੍ਰੀ ਹੋ ਜੂਗੀ ਕਰਤੀ ਕਹਿੰਦੇ ਆਏ ਨਹੀਂ 2 ਮਹੀਨੇ ਕਰਨਗੇ 6 ਮਹੀਨੇ ਹੋ ਗਏ ਬਿਜਲੀ ਫ੍ਰੀ ਸਾਲ ਹੋਣ ਵਾਲੀ ਹੈ ਬਿਜਲੀ ਬੋਰਡ ਕਰਦੇ ਹੋ ਜੂ ਨਹੀਂ ਕੀਤਾ ਬਿਜਲੀ ਬੋਰਡ ਦਾ ਵੀ ਪੈਸਾ ਦਿੱਤਾ ਆਏ ਕਿਵੇਂ ਆਏ ਕਿਵੇਂ ਸੜਕਾਂ ਬਣ ਜਾਣਗੀਆਂ ਬਣ ਲੱਗੀਆਂ ਅੱਜ ਚੱਲਿਆ ਸੜਕਾਂ ਬਣ ਲੱਗੀਆਂ ਐਵੇਂ ਜਿਵੇਂ ਇਹ ਕਹਿਣਗੇ ਆਏ ਕਿਵੇਂ ਹੁਣ ਕਹਿੰਦੇ ਨਾ ਆਏ ਕਿਵੇਂ 1000 ਰੁਪਇਆ ਦੇ ਦੋਗੇ ਸਾਡੇ ਕੋਲ ਸਾਰੀਆਂ ਜੁਗਤਾਂ ਬਣਾਈਆਂ ਪਈਆਂ ਨੇ ਤਵੀਤ ਬਣੇ ਪਏ ਨੇ ਬਸ ਡੌਲੇ ਫੜਾ ਦੋ ਬੰਨਣੇ ਹੀ ਨੇ ਬਸ खड़का के सुविधा देगी देखो असीं वोटां मंगण आउंदे आ ਹੁਣ 20 ਦਿਨ ਪਹਿਲਾਂ ਮੈਂ ਵੋਟਾਂ ਮੰਗਣ ਆਇਆ ਸੀ ਉਹ ਤਾਂ ਤੁਹਾਡੇ ਘਰਾਂ ਚ ਆਉਂਦੇ ਆ ਅਸੀਂ ਜਦੋਂ ਵੋਟਾਂ ਮੰਗਣ ਆਉਂਦੇ ਆ ਉਹ ਤਾਂ ਤੁਹਾਡੇ ਘਰਾਂ ਚ ਆਉਂਦੇ ਆ ਤੁਹਾਡੇ ਸ਼ਹਿਰਾਂ ਚ ਆਉਂਦੇ ਆ ਡੋਰ ਟੂ ਡੋਰ ਆਉਂਦੇ ਆ ਤੇ ਜਦੋਂ ਜਿੱਤ ਜਾਂਦੇ ਆ ਉਦੋਂ ਕਹਿੰਦੇ ਚੰਡੀਗੜ੍ਹ ਆ ਕਿਉਂ ਚੰਡੀਗੜ੍ਹ ਕਿਉਂ ਬਈ ਅਸੀਂ ਇਹ ਕੀਤਾ ਹੈ ਤੁਸੀਂ ਚੰਡੀਗੜ੍ਹ ਨਹੀਂ ਜਾਓਗੇ ਚੰਡੀਗੜ੍ਹ ਪੰਜਾਬ ਦੇ ਲੋਕਾਂ ਕੋਲ ਆਉਂਦਾ ਸਾਰਾ ਸਰਕਾਰ ਅੱਜ ਸਾਰੀ ਜਲੰਧਰ ਬੈਠੀ ਹੈ ਹੁਣ ਇਸ ਵਕਤ ਤੋਂ ਉੱਥੇ ਮੇਰੇ ਮੰਤਰੀ ਸਾਰੇ ਅਫਸਰ ਲੈ ਕੇ ਲੋਕਾਂ ਦੀ ਸਮੱਸਿਆਵਾਂ ਸੁਣ ਰਹੇ ਨੇ ਐਦਾਂ ਹੀ ਕਰਿਆ ਕਰਾਂਗੇ ਸਰਕਾਰ ਬਹੁਤ ਸਾਰੇ ਬਜ਼ੁਰਗ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਪਿੰਡਾਂ 'ਚ ਜਿਨ੍ਹਾਂ ਨੂੰ ਸ਼ਹਿਰ ਜਾਣ ਵਾਸਤੇ ਵੀ ਬਹੁਤ ਜ਼ਿਆਦਾ ਕੋਈ ਵਾਹਨ ਨਹੀਂ ਮਿਲਦਾ ਜਾਂ ਕੋਈ ਬੰਦੇ ਦਾ ਸਾਈਨ ਕਰਾਉਣਾ ਪੈਂਦਾ ਸ਼ਹਿਰ ਹੀ ਨਹੀਂ ਜਾ ਸਕਦੇ ਹੋ ਜੇ ਉਹਦੇ ਉਸ ਬਜ਼ੁਰਗ ਦੇ ਆਲੇ ਦੁਆਲੇ ਕਿਤੇ ਪਿੱਪਲ ਥੱਲੇ ਕੋਈ ADC ਆ ਕੇ ਬਹਿ ਜੇ SDM ਆ ਕੇ ਬਹਿ ਜੇ ਅਤੇ ਕੰਮ ਕਰਦੇ ਉਹ ਕਹੋ ਤੁਰ ਕੇ ਜਾ ਕੇ ਕੰਮ ਕਰਾ ਲੇ ਕਿਉਂਕਿ ਇਹਦਾ ਸਾਨ ਕਰਾ ਦਿੰਦੇ ਉਹ ਫਿਰ ਵੋਟ ਤਾਂ ਉਹਦੀ ਵੀ ਉਨੀ ਕੀਮਤੀ ਹੈ ਜਿੰਨੀ ਉਹਨਾਂ ਦੀ ਕੀਮਤੀ ਹੈ ਸੋ ਇਸ ਕਰਕੇ ਅਸੀਂ ਇਹ ਏਜੰਡੇ 'ਤੇ ਲੱਗੇ ਹੋਏ ਮੇਰੇ 'ਤੇ ਯਕੀਨ ਰੱਖਿਓ ਮੈਂ ਤੁਹਾਡਾ ਪੁੱਤ ਹਾਂ ਤੁਸੀਂ ਮੈਨੂੰ ਪੰਜਾਬ ਦੇ ਪੁੱਤ ਦਾ ਖਿਤਾਬ ਦਿੱਤਾ ਮੇਰੀ ਜ਼ਿੰਮੇਵਾਰੀ ਵੱਧ ਗਈ ਪੈਸੇ ਪੂਸੇ ਕਮਾਉਣ ਵਾਲਾ ਕੰਮ ਤਾਂ ਮੈਂ ਨਿਬੇੜੀ ਬੈਠਾ ਸੀ ਮੈਂ ਤਾਂ ਬਹੁਤ ਮਸ਼ਹੂਰ ਕਲਾਕਾਰ ਸੀ ਮੈਂ ਚਾਹੁੰਦਾ ਤਾਂ ਮੈਂ ਵੀ ਉੱਧਰ ਹੀ ਚਲਾ ਜਾਂਦਾ ਫਿਰ ਮੇਰੀ ਦਿਲ 'ਚੋਂ ਆਤਮਾ 'ਚ ਆਵਾਜ਼ ਆਈ ਭਗਵੰਤ ਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਲੋਕਾਂ ਦੇ ਘਰਾਂ 'ਚ ਚੁੱਲ੍ਹਿਆਂ ਦੀ ਅੱਗ ਬਲਦੀ ਤੁਹਾਡੀ ਚੁੱਲ੍ਹਿਆਂ ਦੀ ਅੱਗ ਮੈਂ ਠੰਡੀ ਨਹੀਂ ਪੈਣ ਦਿੰਦਾ ਇਸ ਗੱਲ ਦੀ ਗਰੰਟੀ ਹੈ ਨੌਕਰੀਆਂ ਮਿਲਣਗੀਆਂ ਸਕੂਲ ਬਣਨਗੇ ਜਿੰਨਾ ਸਰਕਾਰ ਤੁਹਾਡੇ ਜੀਵਨ ਪੱਧਰ ਨੂੰ ਉੱਚਾ ਚੱਕਣ ਲਈ ਕਰ ਸਕਦੀ ਹੈ ਕਰੂਗੀ ਖਜ਼ਾਨੇ ਦਾ ਮੂੰਹ ਲੁਟੇਰਿਆਂ ਤੋਂ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਹੁਣ ਤੱਕ ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕਰਕੇ ਉਹਨਾਂ ਦੇ ਮੈਰਿਜ ਪੈਲਸ ਉਹਨਾਂ ਦੇ ਬੜੇ ਬੜੇ ਪੜੇ ਕੀ ਬਣਾਏ ਹੋਏ ਨੇ ਉਹਨਾਂ ਨੂੰ ਵੇਚ ਕੇ ਪੈਸਾ ਖਜ਼ਾਨੇ 'ਚ ਖਜ਼ਾਨੇ ਤੋਂ ਸਿੱਧਾ ਤੁਹਾਡੇ ਕੋਲੇ ਆਹ ਰੂਟ ਬਣਾਵਾਂਗੇ ਖਜ਼ਾਨੇ ਦਾ ਰੂਟ ਬਦਲਣਾ ਹੈ ਪਹਿਲਾਂ ਤੁਹਾਡੀਆਂ ਜੇਬਾਂ 'ਚੋਂ ਸਿੱਧਾ ਉਹਨਾਂ ਦੀਆਂ ਜੇਬਾਂ 'ਚ ਹੁੰਦਾ ਸੀ ਖਜ਼ਾਨਾ ਵਿੱਚ ਹੁੰਦੇ ਹੀ ਨਹੀਂ ਸੀ ਇਸੇ ਕਰਕੇ ਖਜ਼ਾਨਾ ਖਾਲੀ ਮੈਂ ਕਦੇ ਕਿਹਾ 14 ਮਹੀਨੇ ਹੋ ਗਏ ਅੱਜ ਸਰਕਾਰ ਬਣੀ ਮੈਂ ਕਦੇ ਕਿਹਾ ਇੱਕ ਦਿਨ ਵੀ ਖਾਣਾ ਖਾ ਲਿਆ ਨੀਤਾਂ ਨੂੰ ਬਰਕਤਾਂ ਨੀਤਾਂ ਨੂੰ ਪੈਂਦੀਆਂ ਨੇ ਬੰਦਾ ਪਹਿਲੀ ਖਾਲੀ ਖਾਲੀ ਕਹੀ ਫਿਰ ਪ੍ਰਮਾਣ